जी असी पहुँच गए हैं जिस जगह की वजह नाल इस हवेली नूं किले का नाम दिता गया यानी कि शेरगढ़ फोर्ट जिन जी कादे तो कहा जाता सी। जनरल हरी सिंह नलवा की वार पॉलिसी के मुतलक तुहानूं मैं कटास और लाहौर फोर्ट की जिहड़ी वाल है बड़ी डिटेल दे नाल अपने प्रोग्राम USIP दे प्रोग्राम दे विच अगर तुसी नहीं देखी तो तुसी एक बारी फिर वॉर पॉलिसी जिहड़ी है लाहौर नूं डिफेंड करन दी लाहौर किले नूं या लाहौर दरबार नूं वह भी जनरल हरी सिंह नलवा ने ही सुजेशन दिती सी महाराजा रणजीत सिंह। सो ये जगह जिहड़ी है बहुत ही कह लो तुसी कि खतरनाक सी उस हवाले नाल क्योंकि चारों पासे ट्राइब्स सन वो ट्राइब्स अज भी किसी की एडमिनिस्ट्रेशन या रिट मनन वास्ते वो तैयार नहीं हैं तो इस वास्ते इस जगह के उत्ते सख्त किस्म के मुकाबले जड़े ने वो जारी रहिंदे सन। उन्होंने कुछ निशान जड़े ने जिस तरह कि तुहानूं असीं लंबियां बंदूकां जड़ियां ने दसियां सी 7 फुट वालियां या 6 फुट वालियां जिन्हां नाल निशाने लाए जाते सी और दुश्मन का ताकुब किया जाता सी किहड़ी जगह सी आओ चलदे आं दिखाने आं। वाह जबरदस्त जी तुसीं वॉल आर्ट देखो बहुत ही प्यारा है लेटर ऑन है लेकिन बिल्डिंग नाल बहुत ही अच्छा मिक्स एंड मैच किया। विंडो तुसी देखो क्योंकि तुहानू लाहौर दे अंदर इदां दीआं बारियां जिहड़ियां ने ओह नहीं मिलदियां साडा जिहड़ा काम है थोड़ा जिन्ना ओह बारीकी नाल हुंदा है यानी कि पहले जिहड़ा सी वुड कर्विंग जिहड़ी है बहुत बारीकी दे नाल हुंदी हुंदी सी और सेम तुसी कह सकदे हो जिस तरह कबर्ड टाइप जड़ियाँ ने दो एक साइड ते ने और दो एक साइड ते ने वो सेंटर दे विच वेंटीलेशन वास्ते जिहड़ी है विंडो रखी गई है। दरवाजे का भी आर्ट जिहड़ा है सेंट्रल पंजाब नालों बिल्कुल मुख्तलिफ है यानी कि असी कहने नूं मोटाई का काम किया होया यानी कि मोटा काम है बारीकी वाला काम नहीं जिहड़ा कि बहुत ज़्यादा बारीक जिहड़ी हुंदी है कहने का काशीकारी जिहनूं कहा जांदा वो काशी नहीं है लेकिन फिर भी ब्लैक टिक वुड या जिहनूं दियार कहा जांदा वो यूज़ किया गया और अज तक अपनी ओरिजिनल हालत में थोड़ा जिन्ना असं गाइड कर सो जी अंदर तुसी देख सकते हो जी ये शूटिंग टेरिट्स हैं ये जिहड़ा ओरिजिनल फोर्ट आसा सिख पीरियड की जिहड़ी कंस्ट्रक्शन है ये उसकी अज रिमेनिंग बकाया जात हैं इन्हां विच लंबी राइफल्स होंदियां सी उस समाने च ते फायरिंग वास्ते इस्तेमाल होंदा सा ते जिस तरह असां तुसां पहले दसिया है कि इस इलाके च 17 हमले हुए तो 17 दफा ये फोर्ट का कंट्रोल चेंज होया 1837 तो बाद जिस वेले हरी सिंह नलवे की डैथ हुई जमरोद अंदर उस तो बाद लाहौर दरबार का उस स्टैचर का उस कद का कोई जरनैल ना सा तो 1837 तो बाद असी देखते हैं कि हरी सिंह नलवे की डैथ तो बाद ये जेड़े सिर्फ शेरगढ़ फोर्ट नहीं हज़ारे जिया मैं तुसां पहले आखिया 80 चौकियां तो फोर्ट्स असियाँ तो 1837 हरी सिंह नलवा की डैथ तो बाद इन्हों का कब्जा स्लोली स्लोली इतना मुस्तकिल लाहौर दरबार कब्जा कायम नहीं करा गया क्योंकि हरी सिंह नलवा बहुत एक उच्चे स्टेचर के जनरल आ से ते उनकी डैथ जी है उस तो बाद ये कब्जे चेंज होना शुरू हो इस इलाके देखो ये खैबर पख्तूनख्वा का जो मौजूदा इलाका है जिसको अज असी पाकिस्तान का सूबा खैबर पख्तूनख्वा आखना इस लाहौर दरबार की ओपोजिशन जी है वो 3 सोर्सिस तो आ पहली सोर्स अफगान दुरानिया से लेकिन दुरानिया का कम महाराजा रणजीत सिंह 1819 ही मुका छुड़िया सा दूआ फिर जी रेजिस्टेंस आई वो मकामी ट्राइब्स आसिया इस इलाके दियाँ मकामी ट्राइब्स में त्रै चीफ्स आ से जिन्हों का नाम मुख्तलिफ हिस्टोरिकल बुक्स में आंदा है इंक्लूडिंग उमदत तारीख सोहन लाल सूरी की जी है वो आसे फतेह खान ऑफ पंचतार अरसला खान ऑफ जैदा तो पेंदा खान तनोली ठीक है ये 3 चीफ्स असे मौजूदा खैबर पख्तूनख्वा के इलाके के जिन्हें सब तो तवील अरसे तक लाहौर दरबार की मुजहमत की इन्ह 3 चीफ्स पिछों पेंदा खान सौन 20 साल तक अपनी मुजहमत जारी रखी अज जिथा तुसी खले हो ये वह मकाम है जिथा पेंदा खान ते हरी सिंह नलवा के दरमियान एक टकराव रहा इतना लड़ाइया रही काफ़ी सारे जित सारे तक हरी सिंह नलवा की डैथ नहीं है उस टाइम तक 17 बार जी 17 बार जहर दे के जनरल धोंकल सिंह आसे हजारा च उन्हें कतल किया शहीद किया पेंदा खान को
ਠੀਕ ਹੈ ਅਤੇ ਇਸ 17-12 ਦੇ ਦਰਮਿਆਨ ਵਿੱਚ ਇੱਥੋਂ ਅਸਤੀ ਕਬੀਲੇ ਦੀ ਤਰਫੋਂ ਲੀਡਰਸ਼ਿਪ ਪੈਂਦਾ ਖਾਨ ਤਨੌਲੀ ਦੀ ਸੀ, ਸ਼ੁਰੂ 'ਚ ਉਸ ਪਾਸਿਓਂ ਲੀਡਰਸ਼ਿਪ ਹਰੀ ਸਿੰਘ ਨਲਵਾ ਦੀ ਸੀ, ਲੇਕਿਨ ਹਰੀ ਸਿੰਘ ਨਲਵਾ ਤੋਂ ਬਾਅਦ ਜਿਹੜੇ ਛੋਟੇ ਮੋਟੇ ਬਾਕੀ ਜਰਨੈਲ ਆਏ ਉਸ ਤਰ੍ਹਾਂ ਇੱਥਾਂ ਉਹਦੇ ਵਸਾ ਦੀ ਗੱਲ ਨਾ ਸੀ ਇੱਥਾਂ ਮੁਕਾਬਲੇ ਕਰਨਾ, ਕਿਉਂਕਿ ਉਹ ਉਤਨੇ ਕੁਆਲੀਫਾਈਡ ਨਾ ਸੀ ਜਿੱਦਾਂ ਹਰੀ ਸਿੰਘ ਨਲਵਾ ਸਾ। ਬਿਲਕੁਲ ਸ਼ੇਰਗੜ੍ਹ ਤੋਂ ਅਗਾਂਹ ਤੁਸੀਂ ਜੁਲਸੋ ਅਗਾਂਹ ਪੜ੍ਹੈਨਾ ਦਾ ਇਲਾਕਾ ਆਉਂਦਾ, ਇੱਥਾਂ ਯਾਨੀ ਸ਼ੇਰਗੜ੍ਹ ਕਿਲ੍ਹੇ ਤੋਂ ਹਟ ਕੇ ਵੀ ਬਹੁਤ ਸਾਰੇ ਬੈਟਲ ਫੀਲਡਸ ਹਨ ਇਸ ਇਲਾਕੇ 'ਚ ਜਿਹੜੇ ਅਸੀਂ ਇੱਥਾਂ ਦੇ ਲੋਕਲਸ ਹਾਂ, ਅਸਾਂ ਗਾਉਣ ਵੀ ਉਹ ਗੱਲਾਂ ਯਾਦ ਹਨ, ਅਸਾਂ ਪਤਾ ਹਨ ਜਿਸ ਜਿਸ ਜਈ ਪੈਂਦਾ ਖਾਨ ਅਤੇ ਹਰੀ ਸਿੰਘ ਨਲਵੇ ਦੀ ਜੰਗਾਂ ਹੋਈਆਂ। ਅਤੇ ਸ਼ੇਰਗੜ੍ਹ ਜਿਹੜਾ ਸਿਰਫ ਨੌਰਦਰਨ ਮੋਸਟ ਹੈ, ਲੇਕਿਨ ਇਸ ਤੋਂ ਇਲਾਵਾ ਵੀ ਕਾਫੀ ਸਾਰੀ ਜਾਈਆਂ ਨੇ ਇਸ ਇਲਾਕੇ ਵਿੱਚ ਜਿਹੜੀ ਅੱਜ ਵੀ ਅਸਾਂ ਯਾਦ ਹਨ। ਬਿਲਕੁਲ ਸਹੀ, ਬਹੁਤ ਸ਼ੁਕਰੀਆ ਜੀ ਜਾਂਦਾਦ ਸਾਹਿਬ, ਤੁਸੀਂ ਕਾਫੀ ਡਿਟੇਲ ਦੇ ਨਾਲ ਤੁਸੀਂ ਦੱਸਿਆ। ਅਤੇ ਤੁਸੀਂ ਕੀ ਮੁਸਤਕਬਿਲ ਕੀ ਦੇਖਦੇ ਹੋ, ਕਿਉਂਕਿ ਬਿਲਡਿੰਗ ਵਿੱਚ ਕਾਫੀ ਜਗ੍ਹਾ ਦੇ ਉੱਤੇ ਕ੍ਰੈਕਸ ਵੀ ਨਜ਼ਰ ਆ ਰਹੇ ਨੇ, ਫਰੈਸਕੋ ਕਿਸੇ ਹੱਦ ਤੱਕ ਮਹਿਫੂਜ਼ ਹੈ ਲੇਕਿਨ 90% ਕਹਿ ਲਓ, ਲੇਕਿਨ 10% ਜਿਹੜਾ ਉਹ ਵੀ ਥੋੜ੍ਹਾ ਥੋੜ੍ਹਾ ਖਰਾਬ ਹੋ ਰਿਹਾ। ਅਤੇ ਕੀ ਹੁਣ, ਕਿਉਂਕਿ ਇਹ ਤਾਂ ਮਤਲਬ ਕਿ ਇੱਕ ਬਹੁਤ ਕਾਬਿਲ ਜਰਨੈਲ, ਦੁਨੀਆ ਦੀ 10 ਜਿਹੜੀਆਂ ਵਾਰ ਯੂਨੀਵਰਸਿਟੀਜ਼ ਨੇ ਉਹਨਾਂ ਦੇ ਵਿੱਚ ਬੈਸਟ ਯਾਨੀ ਕਿ ਜਨਰਲ ਦੇ ਤੌਰ ਦੇ ਉੱਤੇ ਉਹਨਾਂ ਦੀ ਦਿਫਾਈ ਪੋਲਿਸੀ ਜਿਹੜੀ ਹੈ ਉਹ ਪੜ੍ਹਾਈ ਜਾਂਦੀ ਹੈ। ਅਤੇ ਤੁਸੀਂ ਕੀ ਕਹਿਣਾ ਚਾਹੋਗੇ ਖਾਲਸਾ ਪੰਥ ਨੂੰ, ਕੀ ਕਹਿਣਾ ਚਾਹੋਗੇ, ਕਿਉਂਕਿ ਇੰਨੀ ਵੱਡੀ ਜਗ੍ਹਾ ਨੂੰ ਇਸ ਤਰ੍ਹਾਂ ਰਿਪੇਅਰ ਕਰਨਾ, ਗੋ ਕਿ ਤੁਸੀਂ ਅੱਜ ਵੀ ਨਵਾਬ ਹੋ ਲੇਕਿਨ ਉਹ ਸਟੇਟ ਉਹ ਸਾਰਾ ਕੁਛ ਤਾਂ ਉਸ ਤਰ੍ਹਾਂ ਨਹੀਂ ਰਿਹਾ ਜਿਸ ਤਰ੍ਹਾਂ ਪਹਿਲੇ ਸੀ। ਤੁਹਾਡੇ 80-100 ਪਿੰਡ ਜਿਹੜੇ ਨੇ ਉਹ ਪਾਣੀ ਥੱਲੇ ਆ ਗਏ, ਤੁਹਾਡੇ ਕੋਲੋਂ ਸਾਰਾ ਕੁਛ ਜਾਇਦਾਦਾਂ ਲੈ ਲਿੱਤੀਆਂ ਗਈਆਂ, ਜ਼ਮੀਨਾਂ ਲੈ ਲਿੱਤੀਆਂ ਗਈਆਂ, ਹੁਣ ਤਾਂ ਤੁਸੀਂ ਖੁਦ ਵੀ ਸਾਰੇ ਜੋਬਸ ਕਰਦੇ ਹੋ। ਅਤੇ ਕੀ ਵਰਲਡ ਹੈਰੀਟੇਜ ਪ੍ਰਿਜ਼ਰਵ ਕਰਨ ਵਾਲੀਆਂ ਜਿਹੜੀਆਂ ਸਾਡੀਆਂ ਟੀਮਾਂ ਨੇ, ਕੀ ਉਹਨਾਂ ਦੇ ਨਾਮ 'ਤੇ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ? ਦੇਖੋ ਜੀ, ਇਹ ਮੈਂ ਜਿਹੜਾ ਸਮਝਦਾ ਇਹ ਇਸ ਇਲਾਕੇ ਦਾ ਅਤੇ ਸਿੱਖਾਂ ਦਾ ਕਲੈਕਟਿਵ ਵਿਰਸਾ ਹੈ। ਇੱਥਾਂ ਅਸਾਂ ਸਾਰਿਆਂ ਦੀ ਹਿਸਟਰੀ ਗੁਜ਼ਰੀ ਹੈ, ਜਿਹੜੀ ਜੰਗਾਂ ਹੋਈਆਂ ਉਹ ਉਸ ਜ਼ਮਾਨੇ 'ਚ ਹੋਈਆਂ ਜਿਸ ਵਾਲੇ 'ਚ ਜੰਗਾਂ ਪਿੱਛਾ ਸਿਆਸੀ ਮਫਾਦਾਤ ਆਸੇ ਉਸ ਜ਼ਮਾਨੇ ਦੇ। ਅੱਜ ਅਸੀਂ ਉਸ ਕਿਸਮ ਦੇ ਨਾ ਕੋਈ ਅਸਤੀ ਦੁਸ਼ਮਣੀ ਹੈ ਕਿ ਦੂਏ ਨਾਲ, ਅਸੀਂ ਇੱਕ ਇਲਾਕੇ ਦੇ ਲੋਕ ਹਾਂ ਅਤੇ ਅਸੀਂ ਚਾਹੁੰਦੇ ਹਾਂ ਕਿ ਇੱਕ ਇਸ ਕਲੈਕਟਿਵ ਹੈਰੀਟੇਜ ਪ੍ਰਮੋਟ ਕੀਤਾ ਜੁਲੇ। ਅਸੀਂ ਕੋਸ਼ਿਸ਼ ਕਰਦੇ ਹਾਂ ਗਵਰਨਮੈਂਟ ਆਫ ਪਾਕਿਸਤਾਨ ਦੇ ਥਰੂ ਕਿ ਇੱਥੇ ਇੱਕ ਮਿਊਜ਼ੀਅਮ, ਹੈਰੀਟੇਜ ਮਿਊਜ਼ੀਅਮ ਤਾਮੀਰ ਕੀਤਾ ਜੁਲੇ, ਜਿਸ ਦੇ ਅੰਦਰ ਇੱਕ ਸਪੈਸੀਫਿਕ ਪੋਰਸ਼ਨ ਜਿਹੜਾ ਲਾਹੌਰ ਦਰਬਾਰ ਦਾ ਟਾਈਮ ਆਸਾ, ਕਿਉਂਕਿ ਜੰਗਾਂ ਤੋਂ ਇਲਾਵਾ ਵੀ ਕਾਫੀ ਹੈਰੀਟੇਜ ਹੈ ਉਸ ਜ਼ਮਾਨੇ ਦਾ, ਕਿ ਉਹ ਪੂਰੀ ਦੁਨੀਆ ਹੈਗਾ ਅਸੀਂ ਸ਼ੇਅਰ ਕਰਾਂ। ਐਸ ਫਾਰ ਐਸ ਜਨਰਲ ਹਰੀ ਸਿੰਘ ਨਲਵਾ ਦੀ ਲੈਗੇਸੀ ਦੀ ਗੱਲ ਹੈ ਕਿ ਅਸੀਂ ਇੱਥੇ ਦੇ ਲੋਕ ਉਹਨਾਂ ਕਿਸ ਤਰ੍ਹਾਂ ਤੋਂ ਯਾਦ ਕਰਦੇ ਹਾਂ, ਦੇਖੋ ਅਸ ਤੇ ਇੱਥੇ ਇੱਕ ਕਹਾਵਤ ਹੈ ਕਿ ਇੱਕ ਇਨਸਾਨ ਦੀ ਪਹਿਚਾਣ ਉਸਦੇ ਦੁਸ਼ਮਣਾਂ ਦੇ ਮਿਆਰ ਤੋਂ ਆਉਂਦੀ ਹੈ। ਠੀਕ ਹੈ ਜੀ, ਇੱਕ ਇਨਸਾਨ ਦੀ ਪਹਿਚਾਣ ਉਸਦੇ ਦੁਸ਼ਮਣਾਂ ਦੇ ਮਿਆਰ ਤੋਂ ਆਉਂਦੀ ਹੈ, ਅਤੇ ਅਸੀਂ ਆਪਣੇ ਖੁਸ਼ਨਸੀਬ ਸਮਝੇ ਹਾਂ ਕਿ ਅਸ ਦੇ ਵਡੇਰਿਆਂ ਦੀ ਜੰਗ ਹਰੀ ਸਿੰਘ ਨਲਵਾ ਨਾਲ ਹੋਈ, ਜਿਹੜੀ ਉਸ ਜ਼ਮਾਨੇ ਦੇ ਸਭ ਤੋਂ ਬਹਾਦਰ ਅਤੇ ਜਰਨੈਲ ਦਲੇਰ ਜਰਨੈਲ ਸੇ। ਅਤੇ ਮੈਂ ਇਹ ਸਮਝਦਾ ਕਿ ਇੱਜ਼ਤਦਾਰ ਲੋਕ ਜਿਹੜੇ ਹਨ ਆਪਣੇ ਦੁਸ਼ਮਣਾਂ ਦੀ ਵੀ ਇੱਜ਼ਤ ਕਰਦੇ ਹਨ। ਠੀਕ ਹੈ ਜੀ, ਅਤੇ ਅਸੀਂ ਵੈਲਕਮ ਕਰਦੇ ਹਾਂ, ਅਸੀਂ ਸਿੱਖ ਹਿਸਟਰੀ ਵੀ ਵੈਲਕਮ ਕਰਦੇ ਹਾਂ, ਅਸੀਂ ਸਿੱਖ ਟੂਰਿਸਟ ਕੋ ਵੀ ਇੱਥੇ ਵੈਲਕਮ ਕਰਦੇ ਹਾਂ, ਕਿਉਂਕਿ ਇਹ ਸਾਰੇ ਏਰੀਆਜ਼ ਅਸਦੇ ਕਲੈਕਟਿਵ ਹੈਰੀਟੇਜ ਦਾ ਹਿੱਸਾ ਹਨ। ਪਹਿਲੇ ਇੱਥੇ ਅਸੀਂ ਪ੍ਰਿੰਸਟਰੀ ਸਟੇਟ ਅਸੀਂ, ਅੱਜ ਉਹ ਸਿਸਟਮ ਖਤਮ ਹੋ ਗਿਆ, ਅੱਜ ਅਸਾਂ ਕੋਲ ਉਹ ਰਿਸੋਰਸਿਸ ਸ਼ਾਇਦ ਨਹੀਂ ਕਿ ਅਸੀਂ ਇੰਨੀ ਬੜੀ ਬੜੀ ਸ਼ੇਰਗੜ੍ਹ ਤੋਂ ਇਲਾਵਾ ਹੋਰ ਵੀ ਫੋਰਟਸ ਹਨ ਕਿ ਉਹਦੀ ਅਪਕੀਪ ਅਸੀਂ ਪਰਸਨਲੀ ਮੈਨੇਜ ਕਰਾਂ। ਅਤੇ ਦ ਵੇ ਫੋਰਵਰਡ ਜਿਹੜਾ ਹੈ ਜੀ ਉਹ ਇਹ ਹੀ ਹੈ ਕਿ ਹੈਰੀਟੇਜ ਫਾਊਂਡੇਸ਼ਨਸ ਨਾਲ ਅਸਾਂ ਪਾਰਟਨਰਸ਼ਿਪ ਕਰਨੀ ਹੋ ਸੀ, ਟੂਰਿਜ਼ਮ ਕਰਨੀ ਹੋ ਸੀ, ਉਸ ਤਰ੍ਹਾਂ ਇਹਨਾਂ ਜੀਆਂ ਇਹਨਾਂ ਜਾਈਆਂ ਦਾ ਮੁਸਤਕਬਲ ਨਜ਼ਰ ਆਉਂਦਾ, ਫਿਊਚਰ ਨਜ਼ਰ ਆਉਂਦਾ। ਬਹੁਤ ਸ਼ੁਕਰੀਆ ਜੀ ਜਾਂਦਾਦ ਸਾਹਿਬ ਨੇ ਬੜਾ ਖੁੱਲ੍ਹ ਕੇ ਬੜੇ ਓਪਨਲੀ ਵਿਚਾਰ ਆਪਣੇ ਕੀਤੇ ਨੇ ਜਿਹੜੇ ਕਿ ਹੋਣੇ ਚਾਹੀਦੇ ਨੇ। ਦੇਖੋ ਉਹਨਾਂ ਨੇ ਇੱਕ ਬੜੀ ਮੈਨੂੰ ਬਹੁਤ ਅੱਜ ਵਧੀਆ ਗੱਲ ਲੱਗੀ ਹੈ ਕਿ ਜਿਹੜੇ ਖਾਨਦਾਨੀ ਲੋਕ ਹੁੰਦੇ ਨੇ ਉਹ ਕਹਿੰਦੇ ਨੇ ਕਿ ਸਾਡਾ ਕੋਈ ਜਿਹੜਾ ਦੁਸ਼ਮਣ ਵੀ ਹੈ ਸਾਡੇ ਨਾਲ ਜਿਹੜਾ ਲੜਨ ਲਈ ਵੀ ਆ ਰਿਹਾ ਨਾ, ਉਹ ਵੀ ਕੋਈ ਸਾਹਿਬੇ ਹਸੀਅਤ ਹੋਣਾ ਚਾਹੀਦਾ, ਉਹਦਾ ਵੀ ਕੋਈ ਮਿਆਰ ਹੋਣਾ ਚਾਹੀਦਾ ਕਿ ਸਾਨੂੰ ਇਸ ਗੱਲ 'ਤੇ ਫਖਰ ਹੈ ਕਿ ਸਾਡਾ ਮੁਕਾਬਲਾ ਜਿਹੜਾ ਸੀ ਉਹ ਜਨਰਲ ਹਰੀ ਸਿੰਘ ਨਲਵਾ ਦੇ ਨਾਲ ਸੀ, ਯਾਨੀ ਕਿ ਸਿੱਖ ਦੌਰ ਦਾ ਬੈਸਟ ਜਨਰਲ ਸੀ। ਯਾਨੀ ਕਿ ਤੁਸੀਂ ਕਹਿ ਲਵੋ ਕਿ ਅਗਰ ਮਹਾਰਾਜਾ ਦੀ ਮੌਤ ਦਾ ਕਾਰਨ ਅਗਰ ਕਿਹਾ ਜਾਵੇ ਤਾਂ ਉਹ ਡੈਥ ਆਫ ਜਨਰਲ ਹਰੀ ਸਿੰਘ ਨਲਵਾ ਔਰ ਬੈਕ ਦੇ ਉੱਤੇ ਕੌਣ, ਉਹੀ ਡੋਗਰੇ ਸਰਕਾਰ ਕਸ਼ਮੀਰ ਦੀ ਔਰ ਧਿਆਨ ਸਿੰਘ ਡੋਗਰੇ ਹੁਣੀ, ਇਹਦੀ ਗੱਲ ਆਪਾਂ ਕਰਾਂਗੇ। ਤੁਹਾਨੂੰ ਜਦੋਂ ਫੋਰਟ ਦੇ ਚਾਰ ਚੁਫੇਰੇ ਘੁਮਾਵਾਂਗੇ ਅਤੇ ਉਸ ਵੇਲੇ ਤੁਹਾਨੂੰ ਦੱਸਾਂਗੇ ਕਿ ਉਸ ਵੇਲੇ ਗਾਰਤਗਰੀਆਂ ਕਿਹੜੀਆਂ ਕਿਹੜੀਆਂ ਹੋਈਆਂ ਔਰ ਸੰਨ ਕਿੱਥੋਂ ਕਿੱਥੋਂ ਮਾਰੀ ਗਈ ਔਰ ਪੰਜਾਬ ਸਰਕਾਰ ਨੂੰ ਜਾਂ ਲਾਹੌਰ ਦਰਬਾਰ ਨੂੰ ਡਿਗਾਉਣ ਵਾਸਤੇ ਆਪਣਿਆਂ ਨੇ ਗੱਦਾਰੀਆਂ ਕਿੰਜ ਕੀਤੀਆਂ, ਉਹਦੇ ਉੱਤੇ ਵੀ ਚਾਨਣ ਪਾਵਾਂਗੇ। ਥੋੜ੍ਹੀ ਜਿਹੀ ਹਵੇਲੀ ਨੂੰ ਉੱਤੋਂ ਦੇਖੋ, ਥੋੜ੍ਹਾ ਜਿਹਾ ਬਾਹਰਲੇ ਪਾਸੋਂ ਵਿਊ ਕਰਾਓ ਕੋਰਟਯਾਰਡ ਦਾ, ਦੇਖੋ ਕਿੰਨਾ ਖੂਬਸੂਰਤ ਇਲਾਕਾ ਹੈ, ਬਹੁਤ ਹੀ ਵਧੀਆ ਕਰਕੇ ਗ੍ਰੀਨਰੀ ਚਾਰੋਂ ਪਾਸੋਂ, ਬਿਲਕੁਲ ਇੱਕ ਵੈਲੀ ਦਾ
ਜਿਸ ਤਰ੍ਹਾਂ ਕਿ ਇੱਕ ਕਹਿ ਲਵੋ ਤੁਸੀਂ ਕਿ ਜਿਸ ਤਰ੍ਹਾਂ ਇੱਕ ਪੂਰੀ ਵਾਦੀ ਹੁੰਦੀ ਹੈ ਉਸ ਤਰੀਕੇ ਨਾਲ ਇਹ ਜਿਹੜੀ ਹੈ ਹਵੇਲੀ ਮਰਕਜ਼ ਦੇ ਵਿੱਚ ਬਣਾਈ ਗਈ ਸੀ ਉਸ ਵੇਲੇ, ਜਿਹਨੂੰ ਕਿ ਸ਼ੇਰਗੜ੍ਹ ਫੋਰਟ ਕਿਹਾ ਜਾਂਦਾ ਸੀ। ਔਰ ਲੱਕੜ ਦਾ ਇਸਤੇਮਾਲ ਬਹੁਤ ਜ਼ਿਆਦਾ ਜਾਪਜਾ ਹੈ, ਔਰ ਨਾਲ ਦੀ ਨਾਲ ਅਗਰ ਤੁਸੀਂ ਦੇਖੋ ਤਾਂ ਕੱਚ, ਚੂਨਾ, ਗੇਰੀ ਔਰ ਪੱਥਰ, ਜਿਹੜਾ ਲੋਕਲ ਸੈਂਡ ਸਟੋਨ ਹੈ ਇੱਥੇ ਦਾ ਹਜ਼ਾਰੇ ਦਾ, ਉਹੀ ਯੂਜ਼ ਕੀਤਾ ਗਿਆ। ਯਾਨੀ ਕਿ ਬ੍ਰਿਕ ਬਹੁਤ ਘੱਟ ਯੂਜ਼ ਹੋਈ ਹੈ। ਅਗਰ ਕੋਈ ਕੰਸਟਰਕਸ਼ਨ ਹੋਈ ਹੈ ਥੱਲੇ, ਉਹ ਬ੍ਰਿਟਿਸ਼ ਅੰਪਾਇਰ ਦੇ ਵਿੱਚ ਹੋਈ ਹੈ, ਜਿਹਦੀ ਵਜ੍ਹਾ ਨਾਲ ਉਹ ਕਹਿ ਲਵੋ ਤੁਸੀਂ ਕਿ ਨਿਊ ਕੰਸਟਰਕਸ਼ਨ ਜਿਹੜੀ ਹੈ ਉਹਦੇ ਵਿੱਚ ਆਉਂਦਾ, ਵਰਨਾ ਬਾਕੀ ਜਿੰਨਾ ਵੀ ਹੈ ਉਹ ਸਟੋਨ ਵਰਕ ਹੈ। ਔਰ ਉਹੀ ਸਿੱਖ ਆਰਕੀਟੈਕਚਰ ਦੇ ਮੁਤਾਬਿਕ 3-3 ਫੁੱਟ ਮੋਟੀਆਂ ਜਿਹੜੀਆਂ ਦੀਵਾਰਾਂ ਨੇ, ਔਰ ਬਹੁਤ ਹੀ ਸਲੀਕੇ ਨਾਲ ਔਰ ਬਹੁਤ ਹੀ ਸੋਹਣੇ ਤਰੀਕੇ ਨਾਲ ਜਿਹੜਾ ਉਹ ਬਿਲਡਿੰਗ ਦੀ ਵੈਂਟੀਲੇਸ਼ਨਸ ਦਾ ਵੀ ਖਿਆਲ ਰੱਖਿਆ ਗਿਆ ਔਰ ਖੂਬਸੂਰਤੀ ਦਾ ਵੀ ਖਿਆਲ ਰੱਖਿਆ ਗਿਆ। ਔਰ ਇੱਥੇ ਕਿਸੇ ਦੌਰ ਦੇ ਵਿੱਚ ਸਨੋਫਾਲ ਵੀ ਹੁੰਦੀ ਸੀ, ਬਹੁਤ ਜ਼ਿਆਦਾ ਹੁੰਦੀ ਸੀ, ਹੁਣ ਹੁੰਦੀ ਹੈ, ਥੋੜ੍ਹੀ ਹੁੰਦੀ ਹੈ, ਲੇਕਿਨ ਹੈ ਕਿ ਉਸ ਦੌਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਗ੍ਰੀਨਰੀ ਬਹੁਤ ਜ਼ਿਆਦਾ ਸੀ, ਫੋਰੈਸਟ ਬਹੁਤ ਜ਼ਿਆਦਾ ਸਨ। ਅਗਰ ਤੁਸੀਂ ਦੇਖੋ ਤਾਂ ਇਸ ਸਾਈਡ ਦੇ ਉੱਤੇ ਤੁਹਾਨੂੰ ਹਲੇ ਵੀ ਫੋਰੈਸਟ ਨਜ਼ਰ ਆ ਰਹੇ ਹੋਣਗੇ, ਪਾਈਨ ਫੋਰੈਸਟ, ਜਿਹੜੀ ਇੱਥੇ ਦੀ ਲੋਕਲ ਪਾਈਨ ਹੈ ਉਹਦੇ ਜੰਗਲ ਜਿਹੜੇ ਨੇ ਅੱਜ ਵੀ ਆਬਾਦ ਨੇ। ਮੈਂ ਹਾਂ ਤੁਹਾਡਾ ਆਪਣਾ ਹੋਸਟ ਸ਼ਾਹਿਦ ਸ਼ਬੀਰ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ, ਔਰ ਅਸੀਂ ਤੁਹਾਨੂੰ ਅੱਜ ਦਿਖਾ ਰਹੇ ਹਾਂ ਸ਼ੇਰਗੜ੍ਹ ਫੋਰਟ, ਜਨਰਲ ਹਰੀ ਸਿੰਘ ਨਲਵਾ ਦਾ 201 ਸਾਲ ਪਹਿਲੇ ਬਣਾਇਆ ਗਿਆ ਇੱਕ ਕਿਲ੍ਹਾ, ਜਿੱਥੋਂ ਕਿ ਦੁਰਾਨੀਆਂ ਨੂੰ ਔਰ ਅਫਗਾਨੀਆਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਵਿੱਚ ਦਾਖਲ ਹੋਣ ਤੋਂ ਪਹਿਲੇ ਡੱਕਾ ਲਾਇਆ ਗਿਆ ਸੀ।